ਸਵੇਰ ਤੋਂ ਤੁਸੀਂ ਕੱਲ੍ਹ ਤੋਂ ਜਾਣੀ ਕਿ ਜਦੋਂ ਤੀਆਂ ਨੂੰ ਚਮੱਖਾ ਦੀਵਾ ਲੈ ਕੇ ਤੁਸੀਂ ਪਿੰਡ ਦੀ ਜੂਹ ਤੋਂ ਲੈ ਕੇ ਆਏ ਹੋ, ਇਹ ਮੇਲਾ ਤੀਆਂ ਦਾ ਮੇਲਾ ਜਿਹੜਾ ਇਹ ਅੱਜ ਤੋਂ ਆਗਾਜ਼ ਹੋਊਗਾ, 18 ਤਰੀਕ ਤੱਕ ਚੱਲੇਗਾ। 18 ਤਰੀਕ ਨੂੰ ਇਸ ਦੀ ਬੱਲੋ ਪੈਣੀ ਹੈ। ਪਿੰਡ ਦੇ ਲੰਬੜਾਂ ਦੇ ਦਰਵਾਜ਼ਿਆਂ ਤੋਂ ਲਾ, ਸਰਪੰਚਾਂ ਦੇ ਦਰਵਾਜ਼ਿਆਂ ਤੋਂ ਪਿੰਡ ਦੀ ਹਰ ਜੂਹ ਦੇ ਵਿੱਚ ਬਹੁਤ ਵੱਡਾ ਧੀਆਂ ਦਾ ਹੜਾ ਜਿਹੜਾ ਪਿਛਲੇ 24 ਸਾਲ ਤੋਂ ਆਉਂਦਾ ਰਿਹਾ। ਸੋ ਅਸੀਂ ਆਪਣੇ ਆਪ ਨੂੰ ਬੜੇ ਭਾਗਾਂ ਵਾਲੇ ਮਹਿਸੂਸ ਕਰਦੇ ਹਾਂ ਕਿ ਅਸੀਂ ਇੱਕ ਛੋਟਾ ਜਿਹਾ ਇਸੇ ਬਰੋਟੇ ਥੱਲੋਂ 11 ਕੁੜੀਆਂ ਤੋਂ ਇਹ ਮੇਲਾ ਆਰੰਭ ਕਰਿਆ ਸੀ। ਅੱਜ ਇਸ ਮੇਲੇ ਦੀ ਮਹਿਕ ਹੈ ਜਿਹੜੀ ਪੂਰੀ ਦੁਨੀਆਂ ਦੇ ਵਿੱਚ ਚਲੀ ਗਈ। ਮੈਂ ਬੀਤੇ ਦਿਨੀ ਆਸਟ੍ਰੇਲੀਆ ਦੌਰੇ ਤੋਂ ਆਇਆ, ਆਸਟ੍ਰੇਲੀਆ ਦੇ ਹਰ ਇੱਕ ਸ਼ਹਿਰ ਦੇ ਵਿੱਚ ਗਿਆ, ਸਿਡਨੀ, ਪਰਥ, ਬ੍ਰਿਸਬੇਨ, ਗੋਲਡ ਕੋਸਟ, ਕੇਂਜ, ਪਤਾ ਨਹੀਂ ਕਿੰਨੇ ਕਿੰਨੇ ਖੇਤਰਾਂ ਦੇ ਵਿੱਚ ਗਿਆ ਜਿੱਥੇ ਵੱਡੀ ਗਿਣਤੀ ਦੇ ਵਿੱਚ ਧੀਆਂ ਉੱਥੇ ਪਹੁੰਚਦੀਆਂ ਸੀ। ਮੈਂ ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੇ ਦੇਸ਼ਾਂ ਦੇ ਵਿੱਚ ਵੀ ਇਹ ਪੀਪਿਆਂ ਨੂੰ ਬਾਹਰ ਕਢਾ ਕੇ ਆਇਆ। ਮੇਰੇ ਗੱਲ ਆ ਕਿ ਉਹ ਮਾਮਾ 80-80 ਸਾਲ ਦੀਆਂ ਮੇਰੇ ਮੋਢੇ 'ਤੇ ਸਿਰ ਰੱਖ ਕੇ ਰੋਈਆਂ, ਕਹਿੰਦੀ ਵੀਰਾ ਅਸੀਂ ਇਸ ਪੀਪੇ ਨੂੰ ਤਰਸ ਗਈਆਂ ਸੀ, ਅਸੀਂ ਇਸ ਪੀਪੇ ਕਰਕੇ, ਇਕੱਲਾ ਪੀਪਾ ਨਹੀਂ, ਇਹਦੇ ਵਿੱਚ ਸਾਡੇ ਉਸ ਮਾਂ ਬਾਪ ਦੀਆਂ ਸਧਰਾਂ ਕੈਦ ਨੇ, ਸਾਡੇ ਉਸ ਭਰਾ ਦੀਆਂ ਮੁਹੱਬਤਾਂ ਕੈਦ ਨੇ, ਸਾਡੀ ਉਸ ਭਰਜਾਈ ਦਾ ਉਹ ਮਿੱਠਾ ਪਿਆਰ ਕੈਦ ਆ ਜਿਹਨਾਂ ਬਿਨਾਂ ਅਸੀਂ ਤਰਸੀਆਂ ਬੈਠੀਆਂ। ਹੁੰਦੇ ਹੋਏ ਵੀ ਨਹੀਂ ਆਉਂਦਾ ਕੋਈ, ਹੁੰਦੇ ਹੋਏ ਵੀ ਨਹੀਂ ਆਉਂਦਾ ਕੋਈ। ਸੋ ਅਸੀਂ ਇਹ ਉੱਦਮ ਚੱਕਿਆ ਵੀ ਇਹ ਮੇਲਿਆਂ ਦਾ ਆਰੰਭ ਕਰੀਏ। ਸਾਡੇ ਵਿੱਚ ਪਦਮ ਸ੍ਰੀ ਨਿਰਮਲ ਰਿਸ਼ੀ ਮੈਮ ਪਹੁੰਚੇ ਹੋਏ ਨੇ, ਸਾਡੇ ਪਿੰਡ ਦੀ ਧੀ ਹੈ, ਸਾਡੀ ਆਪਣੀ, ਭਾਵੇਂ ਉਹਨਾਂ ਦੀ ਜਿੰਨੀ ਮਰਜ਼ੀ ਵੱਡੀ ਉਮਰ ਹੋਵੇ ਪਰ ਸਾਡੇ ਲਈ ਤਾਂ ਉਹ ਸਾਡੇ ਇਲਾਕੇ ਦੀ ਧੀ ਹੈ। ਬਾਪੂ ਬਲਕੌਰ ਸਿੰਘ ਜੀ ਖੜ੍ਹੇ ਨੇ, ਮਾਤਾ ਚਰਨ ਕੌਰ ਜੀ ਨੇ ਆਉਣਾ ਸੀ, ਅੱਜ ਕੁਝ ਕਾਰਨਾਂ ਕਰਕੇ, ਗਰਮੀ ਜ਼ਿਆਦਾ ਕਰਕੇ ਮੈਂ ਕੱਲ੍ਹ ਹੀ ਬਾਪੂ ਜੀ ਨੂੰ ਬੇਨਤੀ ਕਰੀ ਸੀ ਵੀ ਆਪਾਂ ਸਦਾ ਹੀ ਮੇਲੇ ਲਾਉਂਦੇ ਰਹਿਣਾ, ਵੀ ਆਪਾਂ ਕਿਸੇ ਤਰ੍ਹਾਂ ਦਾ ਰਿਸਕ ਨਾ ਲਈਏ, ਇਹ ਮੇਲੇ ਚੱਲਦੇ ਰਹਿੰਦੇ ਨੇ। ਵਾਹਿਗੁਰੂ ਨੇ ਮਸਾਂ ਸਾਡੀ ਅਰਦਾਸ ਪ੍ਰਵਾਨ ਕਰੀ ਹੈ, ਅਸੀਂ ਕਿਸੇ ਰਿਸਕ ਦੇ ਵਿੱਚ ਨਾ ਲੈਂਦੇ ਹੋਏ ਤੁਸੀਂ ਆ ਜਾਓਗੇ। ਮਾਤਾ ਚਰਨ ਕੌਰ ਆਜੂ, ਸਾਡਾ ਛੋਟਾ ਸਿੱਧੂ ਆਜੂ, ਸਾਡੇ ਲਈ ਇੱਕ ਬਰਾਬਰ ਹੈ। ਸੋ ਅੱਜ ਬਾਪੂ ਜੀ ਵਿੱਚੋਂ ਅਸੀਂ ਮਾਤਾ ਚਰਨ ਕੌਰ ਨੂੰ ਦੇਖ ਰਹੇ ਹਾਂ, ਬਾਪੂ ਜੀ ਵਿੱਚੋਂ ਅਸੀਂ ਸਾਡੇ ਛੋਟੇ ਸਿੱਧੂ ਨੂੰ ਬਾਅਦ ਦੇ ਵਿੱਚ, ਅਤੇ ਪਹਿਲਾਂ ਸਾਡੇ ਵੱਡੇ ਸਿੱਧੂ ਨੂੰ ਅਸੀਂ ਮਹਿਸੂਸ ਕਰਦੇ ਹਾਂ। ਸੋ ਇਹ ਮੇਲਾ ਭੈਣੋ ਤੁਹਾਡੇ ਲਈ ਹੈ, ਕੋਈ ਇਹਦੇ ਵਿੱਚ ਮੇਰਾ ਨਿੱਜੀ ਸਵਾਰਥ ਨਹੀਂ ਹੈ, ਕੋਈ ਮੇਰਾ ਇਹ ਕਮਾਈ ਦਾ ਸਾਧਨ ਨਹੀਂ ਹੈ, ਕੋਈ ਇਹ ਮੇਰਾ ਰਾਜਨੀਤਿਕ ਸਟੰਟ ਨਹੀਂ ਹੈ, ਕੋਈ ਮੈਂ ਰਾਜਨੀਤੀ ਵਿੱਚ ਆ ਕੇ ਇਸ ਮੇਲੇ ਰਾਹੀਂ ਆਪਣਾ ਕੋਈ ਫਾਇਦਾ ਨਹੀਂ ਲੈਣਾ ਚਾਹੁੰਦਾ। ਮੈਂ ਤੁਹਾਡੇ ਸਾਹਮਣੇ ਬਣੇ ਹੋਏ ਨੇ ਬੋਰਡ 'ਤੇ ਲਿਖਿਆ ਹੋਇਆ ਧੀਆਂ ਦਾ ਘਰ, ਇਹ ਤੁਹਾਡੇ ਲਈ ਬਣਾਇਆ, ਸਮਾਜ ਨੂੰ ਸੁਨੇਹਾ ਦਿੱਤਾ, ਜਿਹੜੇ ਤੁਸੀਂ ਵੱਡੀਆਂ ਵੱਡੀਆਂ ਜ਼ਮੀਨਾਂ ਧੀਆਂ ਦੀਆਂ ਹੜੱਪ ਲੈਂਦੇ ਹੋ, ਉਹਨਾਂ ਧੀਆਂ ਦੇ ਲਈ ਘਰ ਬਣਾਉਣਾ ਸਿੱਖੋ, ਉਹਨਾਂ ਧੀਆਂ ਨੂੰ ਕੁਝ ਨਾ ਕੁਝ ਤੋਹਫੇ ਦੇਣੇ ਸਿੱਖੋ, ਉਹਨਾਂ ਧੀਆਂ ਦੇ ਕਦੇ ਇਕੱਲੇ ਬੈਠ ਕੇ ਦਰਦ ਸੁਣਨੇ ਕੇ ਦੇਖੋ। ਇਸ ਘਰ ਦੇ ਵਿੱਚ ਜਦੋਂ ਧੀਆਂ ਆਉਂਦੀਆਂ ਨੇ, ਮੈਂ ਰਾਤੀ 2-2 ਵਜੇ ਤੱਕ ਉਹਨਾਂ ਦੀਆਂ ਸਟੋਰੀਆਂ ਸੁਣਦਾ, ਹਰ ਚਿਹਰੇ ਦੇ ਵਿੱਚ ਇੱਕ ਬੜੀ ਦਰਦਨਾਕ ਸਟੋਰੀ ਹੈ, ਹਰ ਚਿਹਰੇ ਦੇ ਵਿੱਚ ਇੱਕ ਬਹੁਤ ਵੱਡਾ ਦਰਦ ਲੁਕਿਆ ਹੋਇਆ। ਇਕੱਲਾ ਇਹ ਧੀਆਂ ਗਿੱਧਾ ਪਾਉਣਾ ਨਹੀਂ ਹੈਗਾ ਸਾਡਾ ਮਤਲਬ, ਸਾਡਾ ਇਕੱਲਾ ਪੀਂਘਾਂ ਝੁੱਟਣਾ ਮਤਲਬ ਨਹੀਂ ਹੈਗਾ, ਸਾਡਾ ਉਹਨਾਂ ਟੁੱਟੀਆਂ ਹੋਈਆਂ ਭੈਣਾਂ ਨੂੰ ਦੁਬਾਰਾ ਜੋੜਨਾ, ਉਹਨਾਂ ਪਿਛੜੀਆਂ ਮਾਵਾਂ ਤੇ ਧੀਆਂ ਦਾ ਮਿਲਾਪ ਕਰਾਉਣਾ, ਉਹ
ਉਹਨਾਂ ਭੈਣਾਂ ਨੂੰ ਤੇ ਧੀਆਂ ਨੂੰ ਜਿਨ੍ਹਾਂ ਦੇ ਲੰਬੇ ਸਮੇਂ ਤੋਂ ਮਾਪੇ ਛੁੱਟ ਗਏ ਸੀ, ਪੇਕੇ ਛੁੱਟ ਗਏ ਸੀ, ਜਿਨ੍ਹਾਂ ਦੇ ਘਰ ਕਦੇ ਪੀਪੇ ਦੀ ਸ਼ਕਲ ਨਜ਼ਰ ਨਹੀਂ ਆਉਂਦੀ ਸੀ। ਅੱਜ ਮੈਂ ਨਹੀਂ, ਮੇਰੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਜਗਤ ਭਰਾ ਹੋਣ ਦਾ ਇੱਕ ਮਾਣ ਦਿੱਤਾ। ਮੈਂ ਇੱਕੋ ਇੱਕ, ਮੈਨੂੰ ਲੱਗਦਾ ਇੱਕੋ ਇੱਕ ਐਸਾ ਭਰਾ ਹੋਊਗਾ ਜਿਹਦੇ ਲੱਖਾਂ ਭੈਣਾਂ ਨੇ। ਪਰ ਭੈਣੋ, ਮੈਨੂੰ ਤੁਹਾਡੇ ਨਾਲ ਇੱਕ ਸ਼ਿਕਵਾ ਬਹੁਤ ਵੱਡਾ ਗਾ, ਅੱਜ ਦਾ ਨਹੀਂ 25 ਸਾਲ ਦਾ। ਅਸੀਂ ਤੁਹਾਡੇ ਲਈ ਭਰਾ ਦੇ ਫਰਜ਼ ਨਿਭਾਏ, ਮੈਂ ਅੱਜ ਸੱਚ ਬੋਲ ਰਿਹਾ, ਪਰ ਜਿੱਤੇ ਰੱਖੜੀ ਆਉਂਦੀ ਹੈ ਲੱਖਾਂ ਭੈਣਾਂ ਦੇ ਭਰਾ ਦਾ ਗੁੱਟ ਖਾਲੀ ਹੁੰਦਾ। ਇੱਕ ਵੀ ਭੈਣ ਮੇਰੇ ਕੋਲ ਰੱਖੜੀ ਲੈ ਕੇ ਨਹੀਂ ਪਹੁੰਚਦੀ। ਇਹ ਸ਼ਿਕਵਾ ਮੇਰਾ ਤੁਹਾਡੇ ਨਾਲ। ਮੈਂ ਹਰ ਵਾਰ ਵੇਖਦਾ ਸਿਰਫ ਮੇਰੀਆਂ ਘਰ ਵਾਲੀਆਂ ਭੈਣਾਂ ਮੇਰੀ ਰੱਖੜੀ ਬਣਦੀਆਂ ਨੇ, ਪਰ ਮੇਰੀ ਅੱਖਾਂ 'ਚੋਂ ਹੰਝੂ ਤਿੱਪ ਤਿੱਪ ਡਿੱਗਦੇ ਨੇ ਜਦੋਂ ਮੈਂ ਡੀਕਦਾ ਹੁੰਦਾ ਵੀ ਹਰ ਕੋਨੇ ਦੇ ਵਿੱਚ ਮੇਰੀ ਭੈਣ ਬੈਠੀ ਹੈ। ਨਾ ਕੋਈ ਫੋਨ ਆਉਂਦਾ, ਨਾ ਤੁਹਾਡਾ ਕੋਈ ਮੈਸੇਜ ਆਉਂਦਾ, ਨਾ ਤੁਹਾਡੀ ਕੋਈ ਰੱਖੜੀ ਆਉਂਦੀ ਹੈ। ਅੱਜ ਮੈਂ ਭਰੇ ਮਨ ਦੇ ਨਾਲ ਤੁਹਾਨੂੰ ਇਹ ਗੱਲ ਕਹੀ ਹੈ, ਮੈਂ ਅੱਜ ਤੱਕ ਨਹੀਂ ਕਹੀ ਸੀਗੀ। ਮੈਨੂੰ ਵੀ ਮਹਿਸੂਸ ਹੁੰਦਾ। ਤਾਂ ਭੈਣੋ, ਇਕੱਲੇ ਭਰਾ ਹੀ ਫਰਜ਼ ਨਿਭਾਉਣ ਵਾਲੇ ਨਹੀਂ ਹੁੰਦੇ, ਤੁਹਾਡਾ ਵੀ ਫਰਜ਼ ਹੁੰਦਾ। ਜੇ ਭਰਾ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਖੜੇ ਨੇ, ਤਾਂ ਤੁਸੀਂ ਤਾਂ ਇੱਕ ਰੱਖੜੀ ਹੁੰਦੇ ਆ ਸਾਡੇ ਲਈ, ਉਹੀ ਰਾਸ਼ਟਰਪਤੀ ਅਵਾਰਡ ਹੁੰਦਾ। ਜੇ ਕਦੇ ਮੌਕਾ ਮਿਲਦਾ ਤਾਂ ਇੱਥੇ ਜ਼ਰੂਰ ਆ ਜਾਇਆ ਕਰੋ, ਸਾਨੂੰ ਤਾਂ ਤੁਹਾਡੀ ਉਡੀਕ ਰਹਿੰਦੀ ਆ। ਸਾਡੇ ਲਈ ਤਾਂ ਇਹ ਵਰਿਆਂ ਬਾਅਦ ਤੀਆਂ ਆਉਂਦੀਆਂ ਨੇ, ਅਸੀਂ ਤਾਂ ਉਹ ਤੀਆਂ ਦੇ ਵਿੱਚ ਹੀ ਤੁਹਾਨੂੰ ਹਰ ਤਰ੍ਹਾਂ ਦੀ ਸੌਗਾਤ ਦਿੰਦੇ ਹਾਂ। ਜਿੱਥੇ ਸੰਧਾਰੇ ਦਿੰਦੇ ਹਾਂ ਉੱਥੇ ਸਾਨੂੰ ਅਸੀਂ ਰੱਖੜੀਆਂ ਦੇ ਸ਼ਗਨ ਵੀ ਅਸੀਂ ਦੇ ਦਿੰਦੇ ਹਾਂ। ਮੈਂ ਹਰ ਸਟੇਜ ਤੋਂ ਕਹਿਣਾ ਹੁੰਦਾ ਵੀ ਕੋਈ ਧੀ ਲੋੜਵੰਦ ਨਹੀਂ ਹੁੰਦੀ, ਇਹ ਕਿਸੇ ਗਰੀਬ ਕੁੜੀ ਨੂੰ ਦਿੱਤੇ ਜਾਂਦੇ ਨੇ। ਕੋਈ ਕਹਿੰਦਾ ਵੀ ਇਹ ਸੰਧਾਰੇ ਕਿਸੇ ਲੋੜਵੰਦ ਧੀ ਨੂੰ ਦਿੱਤੇ ਜਾਂਦੇ ਨੇ। ਮੈਂ ਕਹਿਣਾ ਧੀਆਂ ਕਦੇ ਲੋੜਵੰਦ ਨਹੀਂ ਹੁੰਦੀਆਂ। ਜਿਨ੍ਹਾਂ ਦੇ ਘਰ ਧੀ ਹੈ ਨਹੀਂ, ਉਸ ਘਰ ਦੇ ਵਿੱਚ ਕਦੇ ਭਾਗ ਨਹੀਂ ਹੋ ਸਕਦੀ। ਜਿਨ੍ਹਾਂ ਦੇ ਘਰੇ ਧੀਆਂ ਨੇ ਉਹਨਾਂ ਨੂੰ ਪੁੱਛ ਕੇ ਦੇਖੋ। ਮੇਰਾ ਪਰਿਵਾਰ ਖੜਾ, ਰਘਵੀਰ ਸਿੰਘ ਜੀ ਦਰਦੀ ਸਾਹਿਬ ਖੜੇ ਨੇ, ਮਲਕੀਤ ਸਿੰਘ ਜੀ ਸਮਾਓ ਸਾਡਾ ਪਰਿਵਾਰ ਖੜਾ। ਸਾਡੇ ਪਰਿਵਾਰ ਦੇ ਵਿੱਚ 67 ਕੁੜੀਆਂ ਨੇ, 67। ਸਾਡੇ ਪਰਿਵਾਰ ਦੀ ਤਰੱਕੀ ਨੂੰ ਤੁਸੀਂ ਸਾਰੇ ਜਾਣਦੇ ਹੋ, ਪਾਰਲੀਮੈਂਟ ਤੱਕ, ਅਸੈਂਬਲੀ ਤੱਕ। ਸਰਦਾਰ ਤੇਜਾ ਸਿੰਘ ਦਰਦੀ 4 ਵਾਰ MLA ਰਹੇ ਨੇ, MP ਰਹੇ ਨੇ, ਰਾਜ ਸਭਾ ਦੇ ਕੌਮੀ ਸਫਾਈ ਕਮਿਸ਼ਨ ਚੇਅਰਮੈਨ ਰਹੇ ਨੇ, ਤੇ ਸਾਡੇ ਵੱਡੇ ਭਰਾ ਸਰਦਾਰ ਜਤਿੰਦਰ ਸਿੰਘ ਜੀ ਸਮਾਓ ਸਾਹਿਬ, ਉਹ ਵੀ MLA ਤੇ ਉਹ ਵੀ MP ਤੇ ਪਤਾ ਨਹੀਂ ਕਿਹੜੇ ਕਿਹੜੇ ਅਹੁਦਿਆਂ ਵਿੱਚ ਰਹੇ ਨੇ। ਸਾਡਾ ਇੱਕੋ ਪਰਿਵਾਰ ਆ। ਇਹ ਜੇ ਇਹਨਾਂ ਪਰਿਵਾਰਾਂ ਦੇ ਵਿੱਚ ਧੀਆਂ ਜੰਮੀਆਂ ਨੇ ਤੇ ਸਾਡੇ ਪਰਿਵਾਰਾਂ ਦੇ ਨਾਮ ਕਿੱਥੇ ਕਿੱਥੇ ਤੱਕ ਗਏ ਨੇ। ਜੇ ਰਾਜਨੀਤੀ ਵਿੱਚ ਤੱਕ ਸਰਦਾਰ ਜਤਿੰਦਰ ਸਿੰਘ ਸਮਾਓ ਜੀ, ਸਰਦਾਰ ਤੇਜਾ ਸਿੰਘ ਦਰਦੀ ਜੀ ਨੇ ਆਪਣਾ ਐਡਾ ਵੱਡਾ ਨਾਮ ਰੋਸ਼ਨ ਕਰਿਆ, ਤਾਂ ਇੱਕ ਫੀਲਡ ਰਹਿੰਦਾ ਸੀ ਕਲਚਰ ਦਾ, ਸੱਭਿਆਚਾਰ ਦਾ, ਉਹਦੇ ਵਿੱਚ ਕੋਈ ਮੈਂ ਕਛਰ ਨਹੀਂ ਛੱਡੀ। ਅਸੀਂ ਪੂਰੀ ਮਿਹਨਤ ਕਰਕੇ, ਅਸੀਂ ਆਪਣੇ ਦਾਦੇ ਪੜਦਾਦਿਆਂ ਵਾਂਗੂ ਇਸ ਛੋਟੇ ਜਿਹੇ ਕੱਚੇ ਘਰਾਂ 'ਚੋਂ ਨਿਕਲ ਕੇ, ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ ਬਾਪੂ ਜੀ ਦੀ ਹਾਜ਼ਰੀ ਦੇ ਵਿੱਚ, ਤੁਸੀਂ ਕਦੇ ਵੀ ਨਿਰਾਸ਼ਾਵਾਦੀ ਨਾ ਬਣੋ, ਆਸਾਵਾਦੀ ਬਣੋ। ਛੋਟੀ ਜਿਹੀ ਇੱਕ ਕਹਾਣੀ ਸੁਣਾਉਣਾ ਤੁਹਾਨੂੰ, ਉਸ ਕਹਾਣੀ ਤੋਂ ਬਾਅਦ ਮੈਂ ਬਾਪੂ ਜੀਆਂ ਨੂੰ ਮੈਂ ਕਦੇ ਮੰਗਾਂ। ਇੱਕ ਗਰਭਵਤੀ ਔਰਤ ਦੇ ਦਰਦ ਹੁੰਦੇ ਨੇ, ਉਹਨੂੰ ਹਸਪਤਾਲ ਲਿਜਾਇਆ ਜਾਂਦਾ। ਹਸਪਤਾਲ ਵਿੱਚ ਜਾ ਕੇ ਉਹਦੇ ਪੇਟੋਂ ਇੱਕ ਛੋਟਾ ਜਿਹਾ ਬੱਚਾ ਪੈਦਾ ਹੁੰਦਾ। ਬੱਚੇ ਨੂੰ ਜਨਮ ਦੇਣ ਬਾਅਦ ਉਹ ਗਰਭਵਤੀ ਔਰਤ ਦੀ ਮੌਤ ਹੋ ਜਾਂਦੀ ਹੈ। ਉਹ ਬੱਚਾ ਆਪਣੇ ਘਰ ਆ ਜਾਂਦਾ, ਉਹਦੀਆਂ ਚਾਚੀਆਂ ਤਾਈਆਂ ਉਹਨੂੰ ਪਾਲਦੀਆਂ ਨੇ। ਉਹ ਵੱਡਾ ਹੁੰਦਾ, ਉਹਨੂੰ ਕੁਛ ਨਹੀਂ ਪਤਾ ਹੁੰਦਾ ਉਹਨੇ ਕੀ ਕਰਨਾ, ਪਰਿਵਾਰ ਵੱਡਾ ਹੋਣ ਕਰਕੇ। ਉਹ ਛੋਟਾ ਬੱਚਾ ਆਪਣੀ ਗਰੀਬੀ ਨਾਲ ਜੂਝਦਾ, ਕਦੇ ਉਹਨੂੰ ਰੋਟੀ ਨਸੀਬ ਨਹੀਂ ਹੁੰਦੀ, ਕਦੇ ਉਹਨੂੰ ਪੜ੍ਹਨ ਦੇ ਲਈ ਕਿਤਾਬਾਂ ਨਸੀਬ ਨਹੀਂ ਹੁੰਦੀਆਂ, ਕਦੇ ਉਹਨੂੰ ਜਾਣ ਦੇ ਲਈ ਬੱਸਾਂ ਦੇ ਕਿਰਾਇਆ ਨਸੀਬ ਨਹੀਂ ਹੁੰਦਾ।
ਛੋਟਾ ਜਿਹਾ ਬੱਚਾ ਪੈਦਲ ਜਾ ਕੇ ਆਪਣੇ ਕਾਲਜਾਂ ਦੀਆਂ ਪੜ੍ਹਾਈਆਂ ਕਰਦਾ, ਮੋਮਬੱਤੀਆਂ ਤੇ ਪੜ੍ਹਦਾ, ਭੁੱਖੇ ਪੇਟ ਪਤਾ ਨਹੀਂ ਕਿੱਥੇ ਤੱਕ ਸਫ਼ਰ ਕਰਦਾ। ਇੱਕ ਦਿਨ ਉਹ ਬੱਚਾ ਜਿਹਨੇ ਕਦੇ ਸੋਚਿਆ ਵੀ ਨਹੀਂ ਹੁੰਦਾ, ਉਹ 5-6 MA ਕਰ ਜਾਂਦਾ, PhD ਤੱਕ ਦੀਆਂ ਪੜ੍ਹਾਈਆਂ ਕਰ ਜਾਂਦਾ, ਇੱਕ ਦਰਜਨ ਤੋਂ ਵੱਧ ਮੁਲਕਾਂ ਦੇ ਵਿੱਚ ਚਲਾ ਜਾਂਦਾ। ਜਿਹੜਾ ਇੱਕ ਕੱਚੇ ਕਮਰੇ ਵਿੱਚ ਬੱਚੇ ਦਾ ਜਨਮ ਹੋਇਆ ਸੀ ਉਹ ਮਹਿਲਾਂ ਦਾ ਮਾਲਕ ਬਣ ਜਾਂਦਾ। ਜਿਹੜਾ ਇੱਕ ਦਿਨ ਇੱਕ ਰੋਟੀ ਦੀ ਬੁਰਕੀ ਨੂੰ ਤਰਸਦਾ ਸੀ ਉਹ ਲੱਖਾਂ ਗਰੀਬਾਂ ਨੂੰ ਰੋਟੀ ਦੇਣ ਦੇ ਯੋਗ ਬਣਦਾ। ਉਹ ਕੋਈ ਹੋਰ ਨਹੀਂ, ਤੁਹਾਡੇ ਨਾਲ ਬੋਲਣ ਵਾਲਾ ਇਕਬਾਲ ਸਿੰਘ ਸਮਾਉ ਹੈ। ਇਹ ਤੁਹਾਡੇ ਲਈ ਇੱਕ ਬਹੁਤ ਵੱਡਾ ਸੁਨੇਹਾ। ਕਦੇ ਵੀ ਇਹ ਨਾ ਸੋਚਿਆ ਕਰੋ ਸਾਡੇ ਸਿਰ ਤੋਂ ਪਿਓ ਦਾ ਸਾਇਆ ਉੱਡ ਗਿਆ, ਅਸੀਂ ਕੁਝ ਨਹੀਂ ਰਹੇ। ਇਹ ਨਾ ਸੋਚੋ ਤੁਹਾਡੇ ਕੋਲੋਂ ਮਾਂ ਬੁਰਕੀ, ਅਸੀਂ ਕੱਖ ਦੇ ਨਹੀਂ ਰਹੇ। ਇਹ ਨਾ ਸੋਚੋ ਤੁਹਾਡੇ ਤੇ ਘੋਰ ਗਰੀਬੀ ਹੈ, ਤੁਸੀਂ ਕੱਖ ਤੇ ਨਹੀਂ ਬਣੇ। ਜੇ ਇਕਬਾਲ ਸਿੰਘ ਸਮਾਉ ਇੱਕ ਕੱਚੇ ਕਮਰੇ ਚੋਂ ਉੱਠ ਕੇ ਅੱਜ 12-13 ਮੁਲਕਾਂ ਦੇ ਵਿੱਚ ਵੱਡੇ ਵੱਡੇ ਚੰਗੇ ਰੁਤਬੇ ਦੇ ਨਾਲ ਉੱਥੇ ਜਾ ਸਕਦਾ, ਤੁਹਾਡੇ ਵਰਗੀਆਂ ਲੱਖਾਂ ਧੀਆਂ ਦੇ ਸਿਰ ਤੇ ਹੱਥ ਰੱਖ ਸਕਦਾ, ਤੁਹਾਡੇ ਅੰਦਰ ਹਿੰਮਤ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਆਸ਼ੀਰਵਾਦ ਹੋਣਾ ਚਾਹੀਦਾ, ਤਾਂ ਮੰਜ਼ਲਾਂ ਬਹੁਤ ਦੂਰ ਨਹੀਂ ਹੁੰਦੀਆਂ। ਉਸ ਤੋਂ ਬਾਅਦ ਦੀ ਉਦਾਹਰਨ ਅਸੀਂ ਬਾਪੂ ਜੀ ਹੋਰਾਂ ਦੀ ਦਿੰਦੇ ਹਾਂ। ਜਦੋਂ ਸਾਡਾ ਵੀਰ ਦੀ ਮੌਤ ਹੋਈ ਆ ਸੁਖਦੀਪ ਦੀ, ਮੈਨੂੰ ਲੱਗਦਾ ਦੁਨੀਆਂ ਤੇ ਇਦੋਂ ਵੱਡਾ ਕਹਿਰ ਕਿਤੇ ਨਹੀਂ ਹੋਇਆ ਹੋਣਾ। ਸ਼ਾਇਦ ਤੁਸੀਂ ਇਹਨਾਂ ਨੂੰ ਕਦੇ ਨੇੜੇ ਤੋਂ ਨਹੀਂ ਦੇਖਿਆ ਹੋਣਾ, ਇਹਨਾਂ ਦੇ ਅੰਦਰਲਾ ਦਰਦ ਕਿੱਡਾ ਵੱਡਾ ਦਰਦ ਹੈ ਇਹਨਾਂ ਦੇ ਅੰਦਰਲਾ। ਅਸੀਂ ਮਾਤਾ ਚਰਨ ਕੌਰ ਨੂੰ ਆਪਣੇ ਨੇੜੇ ਤੋਂ ਉਹਨਾਂ ਦੇ ਦਰਦ ਨੂੰ ਮਹਿਸੂਸ ਕੀਤਾ। ਸੋ ਤੁਹਾਡੇ ਸਾਰਿਆਂ ਦੀਆਂ ਅਰਦਾਸਾਂ, ਤੁਹਾਡੇ ਸਾਰਿਆਂ ਦੀਆਂ ਦੁਆਵਾਂ ਅੱਜ ਉਸ ਟੁੱਟੇ ਪਰਿਵਾਰ ਨੂੰ ਦੁਬਾਰਾ ਫਿਰ ਇੱਕ ਕੜੀ ਦੇ ਵਿੱਚ ਜੋੜਨ ਦਾ ਕੰਮ ਕੀਤਾ। ਅਸੀਂ ਮਰਦੇ ਬਹੁਤ ਵੇਖੇ ਨੇ, ਦੁਨੀਆਂ ਤੇ ਹਰ ਕੋਈ ਆਉਂਦਾ ਤੇ ਜਾਂਦਾ, ਪਰ ਮੈਨੂੰ ਲੱਗਦਾ ਸਿੱਧੂ ਮੂਸੇ ਵਰਗੇ, ਸਿੱਧੂ ਮੂਸੇ ਵਰਗੇ ਦੀ ਮੌਤ ਹੋਣੀ, ਮੌਤ ਤੋਂ ਬਾਅਦ ਦੁਬਾਰਾ ਉਸ ਘਰ ਦੇ ਵਿੱਚ ਇੱਕ ਚਿਰਾਗ ਦਾ ਬਲਣਾ, ਲੱਖਾਂ ਕਰੋੜਾਂ ਲੋਕਾਂ ਦਾ ਦਿਲ ਦਾ ਟੁੱਟਣਾ, ਉਹ ਕਿਹੜਾ ਘਰ ਆ, ਗੋਰਾ ਕੀ, ਚਿੱਟਾ ਕੀ, ਅੰਗਰੇਜ਼ ਕੀ, ਪਤਾ ਨਹੀਂ ਮੈਂ ਕਿੰਨੇ ਕਿੰਨੇ ਮੁਲਕਾਂ ਦੇ ਵਿੱਚ ਜਾਂਦਾ, ਜਦੋਂ ਉਹਨਾਂ ਦੀ ਗੱਲ ਸੁਣਦੇ ਹਾਂ ਤਾਂ ਧਰ ਧਰ ਕੇ ਹੱਥਰੂ ਹਰ ਇੱਕ ਦੀਆਂ ਅੱਖਾਂ ਦੇ ਵਿੱਚੋਂ ਆਉਂਦੇ ਨੇ। ਤਾਂ ਇਹੋ ਜਿਹੇ ਮਹਾਨ ਪੁੱਤ ਨੂੰ, ਇਹੋ ਜਿਹੇ ਮਹਾਨ ਗਾਇਕ ਨੂੰ ਅਸੀਂ ਰੱਬ ਨਹੀਂ ਕਹਾਂਗੇ ਤਾਂ ਹੋਰ ਕੀ ਕਹਾਂਗੇ, ਅਸੀਂ ਉਹਨੂੰ ਕੋਈ ਫਰਿਸ਼ਤਾ ਨਹੀਂ ਕਹਾਂਗੇ ਤਾਂ ਹੋਰ ਕੀ ਕਹਾਂਗੇ, ਜਿਨ੍ਹਾਂ ਨੇ ਆਪਣੇ ਮਾਂ ਬਾਪ ਨੂੰ ਬਾਦਸ਼ਾਹੇ ਬਣਾਇਆ, ਨਵਾਬ ਬਣਾਇਆ, ਪਤਾ ਨਹੀਂ ਕਿੱਡੀਆਂ ਕਿੱਡੀਆਂ ਬੁਲੰਦੀਆਂ ਉਸ ਸਾਡੇ ਪਿਆਰੇ ਵੀਰ ਨੇ ਸਾਡੇ ਇਹਨਾਂ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਜੀ ਵਰਾਮ ਦਿੱਤੀਆਂ। ਪਰ ਉਹਦਾ ਦੁੱਖ ਸਾਨੂੰ ਕਦੇ ਨਹੀਂ ਭੁੱਲ ਸਕਦਾ, ਉਹਨੂੰ ਅਸੀਂ ਕਦੇ ਜਿੰਨਾ ਚਿਕਰ ਜਿਉਵਾਂਗੇ ਤਦ ਤੱਕ ਉਹਨਾਂ ਦੀਆਂ ਯਾਦਾਂ ਸਾਡੇ ਸੀਨੇ ਦੇ ਵਿੱਚ ਬਲਦੀਆਂ ਰਹਿਣਗੀਆਂ। ਸੋ ਇੱਕ ਵਾਰ ਫਿਰ ਮੈਂ ਸਾਡੀਆਂ ਸਾਰੀਆਂ ਹਸਤੀਆਂ ਦਾ ਸਾਡੇ ਇੱਥੇ ਮੰਚ 'ਤੇ ਪਹੁੰਚਣ ਦੇ ਉੱਤੇ ਨਿੱਘਾ ਸਵਾਗਤ ਕਰਦਾ ਗਾ। ਬਾਪੂ ਜੀ ਨੇ ਜਾਣਾ, ਥੋੜ੍ਹੀ ਜਿਹੀ ਇਹਨਾਂ ਨੇ ਕਿਸੇ ਸਮਾਗਮ ਦੇ ਉੱਤੇ ਜਾਣਾ, ਉਸ ਤੋਂ ਬਾਅਦ ਅਸੀਂ ਜਿਹੜੀਆਂ ਕੁੜੀਆਂ ਨੂੰ ਸੰਧਾਰੇ ਦੇ ਲਈ ਬੁਲਾਇਆ ਹੋਇਆ ਸੀ ਇੱਥੇ ਉਹਨਾਂ ਦੇ ਸੰਧਾਰਾ ਦੇਵਾਂਗੇ। ਮੈਡਮ ਨਿਰਮਲ ਸਿੰਘ ਸਾਡੇ ਵਿੱਚ ਨੇ, ਡਾਕਟਰ ਹਰਿੰਦਰ ਹੁੰਦਾ ਜੀ ਸਾਡੇ ਵਿੱਚ ਨੇ, ਬਿੰਦੂ ਬਰਾੜ ਜੀ ਸਾਡੇ ਵਿੱਚ ਨੇ, ਬਹੁਤ ਵੱਡੀਆਂ ਵੱਡੀਆਂ ਹਸਤੀਆਂ ਸਾਡੇ ਵਿੱਚ ਬੈਠੀਆਂ ਨੇ। ਨਿਰਮਲ ਜੀ ਉਹ ਇੱਥੇ ਨੇ, ਹਜੇ ਸੰਧਾਰੇ ਵੀ ਦੇਵਾਂਗੇ, ਗਿੱਧੇ ਦਾ ਪਿੜ ਵੀ ਜੁੜੇਗਾ। ਸੋ ਮੈਂ ਹੁਣ ਮੈਂ ਇੱਕ ਦੇਵਾਂਗਾ ਸਾਡੀ ਮੰਚ ਸੰਚਾਲਕ ਸਰ ਬਲਵੰਤ ਸਿੰਘ ਜੀ ਭਿੱਖੀ ਜੀਆਂ ਨੂੰ।